वली कुल आलम शब्द गुरु सतगुरु श्री गुरु दीप निवास साहिब श्री गुरु ग्रंथ साहब महाराज की पावन हजूरी में जुड़ बैठे बहुत ही अजीज हाजरी आओ गुरुदेव पातशाह की बख्शिश मुकद्दस फतेह बुलंद करिए गज के आखियो जी वाहिगुरु जी का खालसा वाहिगुरु जी की फतेह। इतिहास जो वापर चुका हुंदा है उस दे विच कुछ नवा शामिल नहीं किया जा सकता। जिहड़े वर्तारे वापरे हुंदे ने उहदा क्रोनोग्राफिक फेस उस दे इतिहासिक पक्ष वापरे हुए वर्तारे इतिहास दीआं घटनावां कुछ भी बदलिया नहीं जांदा और ना ही किसी इतिहासकार के बस च हुंदा है कि उन्हां घटनावां नूं बदल के पेश कर सके। पर एक चीज वक्री हुंदी है कि किसी भी घटना के प्रति किसी भी बुलारे का दृष्टिकोण किस नज़रिए तो किस घटना को वेख्या जाता है। गुरु नानक देव सच्चे पातशाह दे संसार विच प्रगट होने तो पहला सृष्टि भी सी दृष्टि भी सी संसार भी सी और संसार नू वेखण दे वास्ते लोकां दे कोल दृष्टि भी सी। गुरु नानक सच्चे पातशाह ने सृष्टि और दृष्टि के प्रति जो तब्दीली लियांदी है वह है नज़रिया। किस तरह के नाल असीं इस सृष्टि नू वेखणा है गुरु साहब की पावन बाणी दे विच एक बड़ा अहम वचन है लोए न लोई डिट प्यास न बुझे मूँह घड़ी नानक से अखड़ियां बयान जिन्ना दसिंदो मापरी। सारी उम्र दे विच सारी हयाती दे विच असी सारी सृष्टि नू वेखते हैं इस दृष्टि के नाल और वेखण की प्यास कदी भी नहीं पुछती। मनुख संसार तो जाना ही नहीं चाहता क्योंकि इस दृष्टि के नाल हमेशा सृष्टि नू वेखना चाहता है। गुरु नानक सच्चे पातशाह ने इस सृष्टि के विच दृष्टि का दृष्टिकोण बदल दिता है। गुरु पातशाह कहते हैं कि जेकर दृष्टि उस निरंकार के नाल जुड़ी है तो निरंकार की बनाई सृष्टि के विचों दृष्टि के नाल निरंकार नू तक्या जा सकता है। पावन गुरबाणी का वचन भी है ये वे संसार तुम देख दे हर का रूप है हर रूप नदरी आया कि इस दृष्टि के नाल जिहड़ी सृष्टि है इस दे विचों परमात्मा नू वेख्या जा सकता है। इतिहास दे विच कई वर्तारे ऐसे वापरदे ने जिन्हां दे प्रति सानू अपना दृष्टिकोण बदलना पैंदा है। वो घटनावां वो वर्तारे इतिहास दीआं छोटियां छोटियां घटनावां हुंदीआं ने पर जेकर उन्हां घटनावां दे प्रति असी अपना दृष्टिकोण बदलीए तां इस सृष्टि दे विच उस निराकार परमात्मा नू समझिआ जा सकदा है उसके दीदार किए जा सकते हैं। इस करके गुरबाणी का जड़ा अटल विचारधारक पक्ष है कि इस खलकत दे विच उस खालक के दीदार किए जा सकते हैं। गुरबाणी दे विच गुरमत विचारधारा दे विच एक परमात्मा का सराकार रूप है एक निराकार रूप है। एक असी वो रूप आखते हैं कि जिन उपाई रंग रवाई बैठा वेखे वख अकेला सारी सृष्टि नू साजन वाला सृष्टि का सिरजनहार सारे नू तक रहा है। एक वो रूप है जिसनों असी कहने सभे घट राम बोले सराकार रूप साडे सामने इस सृष्टि है ते दृष्टि दे दृष्टिकोण दे बदलाव दे नाल असी उस अवस्था दे विच पहुँच सकते हैं जिथे हर पासे मनुख की मानसिकता दे विच जहनीयत दे विच ए चीज़ वासा कर जाती है इबे पीठल
ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ। ਸਭ ਪਾਸੇ ਉਹੀ ਹੈ। ਔਰ ਇਹ ਸ੍ਰਿਸ਼ਟੀ ਜਦੋਂ ਅਸੀਂ ਧਰਤੀ ਦੇ ਹੁੰਦੇ ਹਾਂ ਤੇ ਇਹ ਦ੍ਰਿਸ਼ਟੀ ਇੰਜ ਮਹਿਸੂਸ ਕਰਦੀ ਹੈ ਕਿ ਧਰਤੀ ਤਾਂ ਬਿਲਕੁਲ ਸਮਤੋਲ ਹੈ, ਪਰ ਜਦੋਂ ਧਰਤੀ ਤੋਂ ਉੱਪਰ ਚਲੇ ਜਾਂਦੇ ਹਾਂ ਦ੍ਰਿਸ਼ਟੀਕੋਣ ਬਦਲ ਜਾਂਦਾ ਹੈ। ਇਹੀ ਧਰਤੀ ਤੁਹਾਨੂੰ ਗੋਲ ਨਜ਼ਰ ਆਉਂਦੀ ਹੈ। ਧਰਤੀ ਉਹੀ ਹੈ, ਦੂਰ ਜਾਣ ਦੇ ਨਾਲ ਦ੍ਰਿਸ਼ਟੀਕੋਣ ਬਦਲ ਗਿਆ, ਵੇਖਣ ਦਾ ਨਜ਼ਰੀਆ ਬਦਲ ਗਿਆ, ਵੇਖਣ ਦਾ ਜਿਹੜਾ ਤੁਹਾਡਾ ਸਥਾਨ ਸੀ ਉਹ ਬਦਲ ਚੁੱਕਾ ਹੈ। ਕਿਤੇ ਵੀ ਖਲੋ ਕੇ ਵੇਖ ਲਈਏ ਇੰਜ ਲੱਗਦਾ ਹੈ ਕਿਤੇ ਨਾ ਕਿਤੇ ਧਰਤੀ ਅਤੇ ਅਸਮਾਨ ਆਪਸ ਦੇ ਵਿੱਚ ਜੁੜ ਰਹੇ ਨੇ, ਪਰ ਜਿੰਨੀ ਦੂਰ ਮਰਜ਼ੀ ਚਲੇ ਜਾਓ ਜੁੜਦੇ ਕਿਤੇ ਨਹੀਂ। ਮਾਧਵੇ ਕਿਆ ਜਾਣੀਏ ਭਰਮ ਕੈਸਾ। ਇਹ ਮਨ ਦੇ ਵਿੱਚ ਸਾਡੀ ਦ੍ਰਿਸ਼ਟੀ ਨੇ ਇੱਕ ਸੰਕਲਪ ਨੂੰ ਸਿਰਜ ਲਿਆ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਧਰਤੀ ਔਰ ਅਸਮਾਨ ਮਿਲ ਰਹੇ ਨੇ, ਕਿਤੇ ਨਹੀਂ ਮਿਲ ਰਹੇ। ਪਰ ਜੋ ਸਾਨੂੰ ਨਜ਼ਰ ਆ ਰਿਹਾ ਇਹ ਸਾਰੇ ਪੰਜ ਤੱਤ। ਕੋਈ ਆ ਨਹੀਂ ਰਿਹਾ, ਕੋਈ ਜਾ ਨਹੀਂ ਰਿਹਾ, ਪੰਜ ਤੱਤ ਨੇ। ਪੰਜਾਂ ਤੱਤਾਂ ਤੋਂ ਇਨਸਾਨ ਬਣਦਾ, ਪੰਜਾਂ ਤੱਤਾਂ ਦੇ ਵਿੱਚ ਵਲੀਨ ਹੋ ਜਾਂਦਾ। ਪਰ ਜਿਹੜੇ ਇਤਿਹਾਸਿਕ ਵਰਤਾਰੇ ਹੁੰਦੇ ਨੇ, ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਦੇ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਬਦਲਦਾ ਕਿਵੇਂ? ਗੁਰੂ ਨਾਨਕ ਸੱਚੇ ਪਾਤਸ਼ਾਹ ਪ੍ਰਗਟ ਹੁੰਦੇ ਨੇ, ਤਿੰਨ ਘਟਨਾਵਾਂ ਨੂੰ ਇੱਕ ਹੀ ਮਨੁੱਖ ਦੀ ਦ੍ਰਿਸ਼ਟੀ ਵੇਖਦੀ ਹੈ, ਉਹ ਹੈ ਰਾਏ ਬਲਾਸ਼। ਗੁਰੂ ਨਾਨਕ ਸੱਚੇ ਪਾਤਸ਼ਾਹ ਜਿਸ ਜਗ੍ਹਾ ਦੇ ਉੱਪਰ, ਜਿਸ ਅਸਥਾਨ ਦੇ ਉੱਪਰ ਪ੍ਰਗਟ ਹੁੰਦੇ ਨੇ, ਉਸ ਪਿੰਡ ਦਾ ਚੌਧਰੀ, ਬਹੁਤ ਹੀ ਅਮੀਰ ਖਾਨਦਾਨ। ਜੇਕਰ ਉਹਨਾਂ ਦੇ ਬੁਲਾਰ ਖਾਨਦਾਨ ਦੇ ਇਤਿਹਾਸਿਕ ਪਿਛੋਕੜ ਨੂੰ ਵੇਖਣਾ ਹੋਵੇ ਤਾਂ ਤਕਰੀਬਨ 1290 ਤੋਂ ਲੈ ਕੇ ਉਸ ਇਤਿਹਾਸ ਦੀ ਜਿਹੜੀ ਵੰਸ਼ ਪਰੰਪਰਾ ਹੈ ਸਾਨੂੰ ਇਤਿਹਾਸ 'ਚ ਮਿਲ ਜਾਂਦੀ ਹੈ। ਬਹੁਤ ਅਮੀਰ ਪਰਿਵਾਰ। ਔਰ ਇਹ ਵੀ ਨਹੀਂ ਹੈ ਕਿ ਉਸ ਸਮੇਂ ਇਸਲਾਮ ਦੇ ਕੋਈ ਪੀਰ ਫਕੀਰ ਨਹੀਂ। ਲਾਹੌਰ ਦੇ ਵਿੱਚ, ਸ਼ੇਖੂਪੁਰੇ ਦੇ ਵਿੱਚ ਬਹੁਤ ਵੱਡੇ ਵਲੀ ਅਬਦਾਲੀ ਐਸੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਪੈਗੰਬਰ ਅਖਵਾਉਂਦੇ ਨੇ, ਔਲੀਏ ਅਖਵਾਉਂਦੇ ਨੇ, ਵਲੀ ਅਖਵਾਉਂਦੇ ਨੇ। ਪਰ ਰਾਏ ਬੁਲਾਰ ਦੀ ਦ੍ਰਿਸ਼ਟੀ ਹੀ ਗੁਰੂ ਨਾਨਕ ਸਾਹਿਬ ਨੂੰ ਕਿਉਂ ਪਛਾਣਦੀ ਹੈ? ਔਰ ਘਟਨਾਵਾਂ ਜਿਹੜੀਆਂ ਇਤਿਹਾਸ ਦੇ ਵਿੱਚ ਵੇਖੋ ਤਾਂ ਬੜੀਆਂ ਛੋਟੀਆਂ ਛੋਟੀਆਂ ਨੇ। ਰੁੱਖ ਦੀ ਛਾਇਆ ਦਾ ਇੱਕ ਜਗ੍ਹਾ ਦੇ ਉੱਪਰ ਅਟਲ ਹੋ ਜਾਣਾ, ਖੇਤਾਂ ਦਾ ਹਰਿਆ ਭਰਿਆ ਹੋ ਜਾਣਾ, ਅਤੇ ਤੀਜੀ ਅਹਿਮ ਘਟਨਾ ਜਿਸ ਦੇ ਬਾਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਯਾਦ ਦੇ ਵਿੱਚ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਵੀ ਬਣਿਆ ਹੋਇਆ, ਸਰਬਛਾਇਆ। ਜਿਸ ਦੇਸ਼ ਦੇ ਵਿੱਚ ਤੁਸੀਂ ਰਹਿ ਰਹੇ ਹੋ ਇੱਥੇ ਸੱਪ ਹਰ ਕਿਸਮ ਦੇ ਮੌਜੂਦ ਨੇ। ਪਰ ਕਾਰਨ ਕੀ ਹੈ ਕਿ ਸਰਬਛਾਇਆ ਦੇ ਪ੍ਰਤੀ ਜਿਹੜਾ ਰਾਏ ਬੁਲਾਰ ਦਾ ਦ੍ਰਿਸ਼ਟੀਕੋਣ ਹੈ ਉਹ ਇੱਕ ਵੱਖਰਾ ਰੂਪ ਪੈਦਾ ਕਰ ਦਿੰਦਾ ਹੈ। ਜਿਹੜਾ ਇਤਿਹਾਸਿਕ ਦ੍ਰਿਸ਼ਟੀਕੋਣ ਭਾਰਤ ਦੀ ਪ੍ਰਾਚੀਨ ਭਾਰਤੀ ਪਰੰਪਰਾ ਦੇ ਵਿੱਚ ਹੈ, ਜਿਹੜਾ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਵਾਲੇ ਸਾਰੇ ਹੀ ਪੁਰਾਣਿਕ ਮਤਾਂ ਨੇ ਸਵੀਕਾਰ ਕੀਤਾ ਹੈ, ਉਹ ਦ੍ਰਿਸ਼ਟੀਕੋਣ ਹੈ ਡਿਨੋਮੀਨੇਸ਼ਨ ਸਰਪੈਂਟ ਵਰਸ਼ਿਪ ਦੀ, ਸੱਪ ਦੀ ਪੂਜਾ। ਕਿਸੇ ਵੀ ਪੁਰਾਣਿਕ ਭਾਰਤੀ ਪਰੰਪਰਾ ਦੇ ਵਿੱਚ ਕਿਸੇ ਵੀ ਅਵਤਾਰ ਦੇ ਮਿਥਿਹਾਸਿਕ ਸਰੋਤਾਂ ਨੂੰ, ਜਿਹੜੇ ਮਾਈਥੋਲੋਜੀਕਲ ਸੋਰਸ ਨੇ, ਉਹਨਾਂ ਦਾ ਅਧਿਐਨ ਕਰੀਏ ਤਾਂ ਕਿਤੇ ਨਾ ਕਿਤੇ ਕਿਸੇ ਅਵਤਾਰ ਦੇ ਨਾਲ, ਜਿਸ ਧਰਮ ਦੇ ਵਿੱਚ ਜਿਸ ਨੂੰ ਵੀ ਰਹਿਬਰ ਸਮਝਿਆ ਜਾਂਦਾ ਹੈ, ਉਹਦੇ ਨਾਲ ਕਿਤੇ ਨਾ ਕਿਤੇ ਸਰਪ ਜਾਂ ਨਾਗ ਦਾ ਸੰਬੰਧ ਜੋੜਿਆ ਗਿਆ। ਵਿਸ਼ਨੂੰ ਸੇਜ ਨਾਗ ਦੇ ਉੱਪਰ ਹੈ, ਸ਼ਿਵ ਭਗਵਾਨ ਗਲੇ ਦੇ ਵਿੱਚ ਸਰਪ ਹੈ, ਧਨੰਤਰ ਜੋੜਿਆ ਜਾਂਦਾ ਹੈ। ਇੱਥੋਂ ਤੱਕ ਕਿ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਵਾਲਾ ਉਹ ਮਤ ਜਿਹੜਾ ਅਨਸੈਂਸ ਐਨੀਮਲ ਵਰਸ਼ਿਪ 'ਚ ਬਲੀਵ ਨਹੀਂ ਕਰਦਾ, ਬੁੱਧਿਜ਼ਮ ਦੇ ਨਾਲ ਵੀ ਸੱਪ ਪੂਜਾ ਨੂੰ ਜੋੜ ਦਿੱਤਾ ਜਾਂਦਾ। ਬੁੱਧਿਜ਼ਮ ਦਾ ਮਹਾਯਾਨ ਦਾ ਜਿਹੜਾ ਸਿਧਾਂਤ ਹੈ, ਤੁਸੀਂ ਇੱਥੋਂ ਦੇ ਥਾਈਲੈਂਡ ਦੇ ਕੁਛ ਬੋਧੀ ਮੰਦਰਾਂ ਦੇ ਵਿੱਚ ਵੇਖੋਗੇ, ਉਹਦੇ ਵਿੱਚ ਵੀ ਇਸ ਕਥਾ ਨੂੰ ਪ੍ਰਚਲਿਤ ਕਰ ਦਿੱਤਾ ਗਿਆ ਕਿ ਬੋਧੀ ਵਰਿਕਸ਼ ਦੇ ਥੱਲੇ, ਰੁੱਖ ਦੇ ਥੱਲੇ ਬੁੱਧ ਸਮਾਧੀ ਵਿੱਚ ਨੇ। ਮੌਸਮ ਕੁਛ ਇਵੇਂ ਦਾ ਹੋਇਆ ਕਿ ਨਾਗਰਾਜ ਨੇ ਆ ਕੇ ਉਹਨਾਂ ਨੂੰ ਛਾਂ ਕਰ ਦਿੱਤੀ। ਸੋ ਪ੍ਰਾਚੀਨ ਭਾਰਤੀ ਪਰੰਪਰਾ ਦੇ ਵਿੱਚ
ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਨ੍ਹਾਂ ਨੂੰ ਵੀ ਰਹਿਬਰ ਵਲੀ ਪੈਗੰਬਰ ਅਵਤਾਰ ਮੰਨਿਆ ਗਿਆ ਹੈ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਸਰਪ ਪੂਜਾ ਜਾਂ ਨਾਗ ਪੂਜਾ ਦੇ ਵਿਧਾਨ ਨੂੰ ਜੋੜ ਦਿੱਤਾ ਗਿਆ ਹੈ। ਪਰ ਕਾਰਨ ਕੀ ਹੈ ਕਿ ਬਿਲਕੁਲ ਉਵੇਂ ਦਾ ਵਰਕਾਰਾ ਰਾਏ ਬੁਲਾਰ ਵੇਖਦਾ ਹੈ ਪਰ ਸਿੱਖ ਧਰਮ ਦੇ ਵਿੱਚ ਉਸ ਪੂਜਾ ਨੂੰ ਨਹੀਂ ਜੋੜਿਆ ਜਾਂਦਾ। ਘਟਨਾ ਤਾਂ ਉਹੀ ਹੈ ਜਿਵੇਂ ਦੀ ਬੁੱਧ ਦੇ ਨਾਲ ਵਾਪਰਦੀ ਹੈ, ਘਟਨਾ ਉਵੇਂ ਦੀ ਹੈ ਜਿਵੇਂ ਦੀ ਇਤਿਹਾਸ ਦੇ ਕਈ ਹੋਰ ਪਾਤਰਾਂ ਦੇ ਨਾਲ ਜਾਂ ਮਿਥਿਹਾਸ ਦੇ ਅਵਤਾਰਾਂ ਦੇ ਨਾਲ ਵਾਪਰ ਚੁੱਕੀ ਹੈ। ਦ੍ਰਿਸ਼ਟੀਕੋਣ ਕਿਵੇਂ ਬਦਲ ਜਾਂਦਾ ਹੈ? ਰਾਏ ਬੁਲਾਰ ਤਿੰਨ ਰੂਪਾਂ ਦੇ ਵਿੱਚ ਇਸ ਦ੍ਰਿਸ਼ਟੀਕੋਣ ਨੂੰ ਵਰਤ ਵੇਖਦਾ ਹੈ। ਜੇ ਅਸੀਂ ਪੁਰਾਤਨ ਜਨਮ ਸਾਖੀਆਂ ਦਾ ਅਧਿਐਨ ਕਰੀਏ ਉਹਨਾਂ ਦੇ ਸ਼ਬਦਾਂ ਦੇ ਵਿੱਚ ਅਤੇ ਇਸ ਘਟਨਾ ਨੂੰ ਜਿਸ ਤਰ੍ਹਾਂ ਦੇ ਨਾਲ ਸਾਡੇ ਕਥਾਵਾਚਕਾਂ ਨੇ ਸਟੇਜਾਂ ਦੇ ਉੱਪਰ ਪ੍ਰਚਲਿਤ ਕੀਤਾ ਉਹਨਾਂ ਦਾ ਅੰਤਰ ਹੈ। ਸਾਡੀ ਕਥਾਵਾਚਕ ਸ਼੍ਰੇਣੀ ਕੇਵਲ ਇੱਥੋਂ ਤੱਕ ਸੀਮਿਤ ਰਹੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੇ ਖੇਤਾਂ ਦੇ ਵਿੱਚ ਲੇਟੇ ਸੀ, ਧੁੱਪ ਆ ਗਈ ਅਤੇ ਸੱਪ ਨੇ ਛਾਂ ਕਰ ਦਿੱਤੀ। ਪਰ ਜਿਹੜੇ ਸਾਡੇ ਪੁਰਾਣੇ ਸਾਖੀਕਾਰ ਨੇ ਉਹਨਾਂ ਦੇ ਮੁਤਾਬਕ ਗੁਰੂ ਨਾਨਕ ਸੱਚੇ ਪਾਤਸ਼ਾਹ ਦੋ ਦਿਨ ਕਿਤੇ ਲੱਭਦੇ ਨੇ, ਪ੍ਰਵਾਸ ਖੋਜ ਕਰ ਚੁੱਕਾ ਹੈ, ਭਾਲ ਕਰ ਚੁੱਕਾ ਹੈ। ਤੀਸਰੇ ਦਿਨ ਰਾਏ ਬੁਲਾਰ ਵੇਖਦਾ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਝਾੜੀਆਂ ਦੇ ਵਿੱਚ ਲੇਟੇ ਪਏ ਨੇ ਬਾਲ ਅਵਸਥਾ ਦੇ ਵਿੱਚ ਅਤੇ ਇੱਕ ਸੱਪ ਨੇ ਛਾਂ ਕੀਤੀ। ਹੁਣ ਇਸ ਘਟਨਾ ਦੇ ਇਸ ਵਰਤਾਰੇ ਦੇ ਪ੍ਰਤੀ ਜਿਹੜਾ ਰਾਏ ਬੁਲਾਰ ਦਾ ਦ੍ਰਿਸ਼ਟੀਕੋਣ ਹੈ ਉਹ ਆਮ ਮਨੁੱਖਾਂ ਵਾਲਾ ਨਹੀਂ, ਉਹ ਸਾਡੇ ਵਰਗਾ ਦ੍ਰਿਸ਼ਟੀਕੋਣ ਨਹੀਂ ਹੈ। ਜਿਸ ਤਰ੍ਹਾਂ ਦੇ ਦ੍ਰਿਸ਼ਟੀਕੋਣ ਅਸੀਂ ਸਿਰ 'ਚ ਲੈਂਦੇ ਹਾਂ ਸਾਡੇ ਵਾਲਾ ਨਹੀਂ। ਜੇ ਸਾਡੇ ਵਾਲਾ ਦ੍ਰਿਸ਼ਟੀਕੋਣ ਹੁੰਦਾ ਤਾਂ ਪਹਿਲੀ ਗੱਲ ਹੁੰਦੀ ਹੈ ਕਿ ਸੱਪ ਦੇ ਪ੍ਰਤੀ ਮਨੁੱਖ ਦੇ ਮਨ ਦੇ ਵਿੱਚ ਪੈ ਕਿ ਬੱਚੇ ਦੇ ਕੋਲ ਸੱਪ ਹੈ, ਇਸ ਨੂੰ ਭਜਾਉਣਾ ਚਾਹੀਦਾ। ਦੂਸਰਾ ਦ੍ਰਿਸ਼ਟੀਕੋਣ ਸਿਰਜਾਂਗੇ ਸਰਪ ਪੂਜਾ ਦੇ ਵਿੱਚੋਂ, ਜਿਹੜਾ ਬ੍ਰਹਮਿਸਟਿਕ ਨੇਚਰ ਦੇ ਵਿੱਚੋਂ ਆਵੇਗਾ, ਉਹ ਆਵੇਗਾ ਕਿ ਪੂਜਣਾ ਸ਼ੁਰੂ ਕਰ ਦਿਓ। ਪਰ ਸਿੱਖ ਧਰਮ ਨੇ ਦੋਵੇਂ ਹੀ ਦ੍ਰਿਸ਼ਟੀਕੋਣ ਸਵੀਕਾਰ ਨਹੀਂ ਕੀਤੇ, ਨਾ ਸਰਪ ਪੂਜਾ ਦਾ ਅਤੇ ਨਾ ਸੱਪ ਦਾ ਪੈ। ਇਸੇ ਕਰਕੇ ਗੁਰਮਤਿ ਵਿਚਾਰਧਾਰਾ ਦੇ ਵਿੱਚ ਅਨਸੈਂਸ ਐਨੀਮਲ ਪਸ਼ੂ ਪਸ਼ੂ ਪੂਜਾ ਪ੍ਰਧਾਨ ਨਹੀਂ ਰਹੀ। ਰਾਏ ਬੁਲਾਰ ਦਾ ਜਿਹੜਾ ਕਹਿਣ ਦਾ ਢੰਗ ਹੈ ਉਸਨੂੰ ਸਭ ਤੋਂ ਵਧੀਆ ਐਕਸਪਲੇਨ ਕੀਤਾ ਹੈ ਫਾਰਸੀ ਦੀ ਕਿਤਾਬ ਤਾਰੀਖੇ ਸਿੱਖਾਂ ਦੇ ਵਿੱਚ ਖੁਸ਼ਵਕਤ ਰਾਏ। ਉਹ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਪਿਤਾ ਨੂੰ, ਕਾਨੂ ਜੀ, ਨਾਨਕ ਖੁਦਾਏ ਕਾ ਰੂਪ ਹੈ। ਸਰਪ ਦੀ ਛਾਇਆ ਤੋਂ ਬਾਅਦ ਜਿਹੜੇ ਸ਼ਬਦ ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਨੂੰ ਰਾਏ ਬੁਲਾਰ ਕਹਿੰਦਾ ਹੈ, ਕਹਿੰਦਾ ਨਾਨਕ ਖੁਦਾਏ ਕਾ ਰੂਪ ਹੈ, ਇਹ ਖੁਦਾਏ ਦਾ ਭੇਜਿਆ ਵਲੀ ਹੈ, ਨਾਨਕ ਖੁਦਾਏ ਨੂੰ ਮਾਇਆ ਨਾਗਨੀ ਨੇ ਹੋਏ ਆਏ ਟਹਿਲ ਦਿੱਤੀ। ਬਿਲਕੁਲ ਦ੍ਰਿਸ਼ਟੀਕੋਣ ਬਦਲ ਗਿਆ। ਉਹ ਤਿੰਨ ਰੂਪਾਂ ਦੇ ਵਿੱਚ ਇਸ ਨੂੰ ਵੇਖਦਾ ਹੈ ਕਿ ਗੁਰੂ ਨਾਨਕ ਸਾਹਿਬ ਖੁਦਾ ਦੇ ਭੇਜੇ ਹੋਏ ਖੁਦਾ ਦਾ ਉਹ ਰੂਪ ਨੇ ਜਿਹੜੇ ਸੰਸਾਰ ਨੂੰ ਵੱਖਰਾ ਦ੍ਰਿਸ਼ਟੀਕੋਣ ਦੇ ਰਹੇ। ਉਹ ਦ੍ਰਿਸ਼ਟੀਕੋਣ ਪਹਿਲਾਂ ਤਾਂ ਇਹ ਲੈਂਦਾ ਹੈ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹ ਲੋਕ ਜਿਨ੍ਹਾਂ ਦੀ ਜ਼ਹਿਨੀਅਤ ਦੇ ਵਿੱਚ ਮਨੁੱਖਤਾ ਦੇ ਪ੍ਰਤੀ ਜ਼ਹਿਰੀਲਾਪਨ ਹੈ ਉਸਨੂੰ ਅੰਮ੍ਰਿਤ ਦੇ ਵਿੱਚ ਤਬਦੀਲ ਕਰਦੇ ਨੇ। ਸਰਪ ਦੀ ਛਾਇਆ ਤੋਂ ਉਸਦਾ ਰਾਏ ਬੁਲਾਰ ਦਾ ਪਹਿਲਾ ਦ੍ਰਿਸ਼ਟੀਕੋਣ ਇਹ ਹੈ ਕਿ ਸੰਸਾਰ ਦੀ ਮਾਨਸਿਕਤਾ ਦੇ ਵਿੱਚ ਮਨੁੱਖਤਾ ਦੇ ਪ੍ਰਤੀ ਜਿੰਨਾ ਵੀ ਜ਼ਹਿਰੀਲਾਪਨ ਹੈ, ਜਿੰਨਾ ਵੀ ਈਰਖਾ ਹੈ, ਦਵੈਤ ਹੈ, ਵਿਰੋਧ ਹੈ, ਆਪਸ ਵਿੱਚ ਝਗੜੇ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨਾਂ ਨੂੰ ਅੰਮ੍ਰਿਤ ਰੂਪੀ ਪ੍ਰਵਚਨਾਂ ਦੇ ਨਾਲ ਖਤਮ ਕਰਦੇ ਨੇ। ਔਰ ਹੈ ਵੀ ਸੰਸਾਰ 'ਚ ਇਸੇ ਤਰ੍ਹਾਂ ਕੋਈ ਇਸ ਕਰਕੇ ਦੁਖੀ ਹੈ ਕਿ ਉਸਦੇ ਕੋਲ ਮਾਇਆ ਨਹੀਂ ਹੈ, ਕੋਈ ਇਸ ਕਰਕੇ ਦੁਖੀ ਹੈ ਕਿ ਮਾਇਆ ਜ਼ਿਆਦੀ ਹੈ, ਉਸਦੇ ਪ੍ਰਤੀ ਮੋਹ ਦੇ ਵਿੱਚ ਇੰਨਾ ਫਸ ਚੁੱਕਾ ਹੈ, ਦੁਖੀ ਹੈ। ਤੀਜੀ ਧਿਰ ਇੱਕ ਹੋਰ ਜਨਮ ਲੈ ਚੁੱਕੀ ਹੈ ਸਾਡੇ ਸਮਾਜ ਦੇ ਵਿੱਚ, ਜਿਹੜੀ ਇਹਨਾਂ ਦੋਵਾਂ ਦੇ ਵਿੱਚ ਇੱਕ ਮੀਡੀਏਟਰ ਦੀ ਭੂਮਿਕਾ ਨਿਭਾ ਰਹੀ ਹੈ। ਜਿਨ੍ਹਾਂ ਨੂੰ ਲੋੜ ਹੈ ਉਹਨਾਂ ਦੇ ਨਾਮ ਦੇ ਉੱਪਰ ਉਹ ਆਪਣੇ ਮਾਇਕ ਸਰੋਤ ਸਿਰਜ ਰਹੇ। ਇਹ ਤਿੰਨ ਤਰ੍ਹਾਂ ਸਮਾਜ ਦੇ ਵਿੱਚ ਨੇ, ਪਰ ਪ੍ਰਮੁੱਖ ਤੌਰ 'ਤੇ ਦੋ ਧਿਰਾਂ। ਇੱਕ ਇਸ ਕਰਕੇ ਦੁਖੀ ਹੈ ਕਿ ਜ਼ਿੰਦਗੀ ਦੀਆਂ
ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਸਤੇ ਮਾਇਆ ਨਹੀਂ ਹੈ, ਇੱਕ ਇਸ ਕਰਕੇ ਦੁਖੀ ਹੈ ਕਿ ਮਾਇਆ ਜ਼ਰੂਰਤ ਤੋਂ ਜ਼ਿਆਦਾ ਹੈ। ਦੁਖੀ ਦੋਵੇਂ ਪੱਖ ਨੇ। ਰਾਏ ਬਲਾਸ ਇਸ ਨੂੰ ਇਸ ਰੂਪ 'ਚ ਵੇਖਦੇ ਨੇ ਕਿ ਇਹ ਜਿਹੜੇ ਲੋਕ ਦੁਖੀ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅੰਮ੍ਰਿਤ ਰੂਪੀ ਪ੍ਰਵਚਨਾਂ ਦੇ ਨਾਲ ਉਹਨਾਂ ਦੇ ਤਪਦੇ ਹਿਰਦਿਆਂ ਨੂੰ ਠੰਡਕ ਦੇਣਗੇ। ਉਹਨਾਂ ਦੇ ਵਿੱਚ ਫਿਰ ਚਾਹੇ ਸ਼ਾਸਕ ਵਰਗ ਹੈ ਅਤੇ ਚਾਹੇ ਸ਼ਾਸਕ ਦਾ ਬਾਗੀ ਵਰਗ ਹੈ, ਉਹ ਚਾਹੇ ਬਾਬਰ ਹੈ ਅਤੇ ਗੁਰਦੇਵ ਪਾਤਸ਼ਾਹ ਉਹਦੀ ਆਮਦ ਨੂੰ ਵੀ ਇਹ ਕਹਿ ਕੇ ਸੰਬੋਧਿਤ ਕਰਦੇ ਨੇ ਕਿ ਪਾਪ ਕੀ ਜੰਜ ਲੈ ਕਾਬਲੋਂ ਤਾਇਆ ਚੋਰੀ ਮੰਗੇ ਦਾਨ ਵੇਲਾ ਵੀ।